पंजाब विजिलेंस ब्यूरो वालों सूबे दे विच भ्रिष्टाचार विरुद्ध चलाई गई मुहिम तहत बीती रात कांग्रेस दे साबका मंत्री साधु सिंह धर्मसोत नूं आमदन दे जाणू स्रोता तो वध जायदाद बनाउण दे दोष विच गिरफ्तार कर लिया। पंजाब दा कांग्रेसी यूथ प्रधान वरिंदर ढिल्लों ने सरकार ते बदलाखोरी दे इल्जाम लगाए ने। पंजाब विजिलेंस ब्यूरो वालों साधु सिंह धर्मसोत नूं एक बार फिर अरैसट कर लिया गया और उन्हां नूं एक विआह दे प्रोग्राम तो ही अरैसट करके मोहाली लेके गए ने। मेरे नाल यूथ कांग्रेस दे प्रधान वरिंदर ढिल्लों ने, ढिल्लों साहब की कहना चाहोगे, दोबारा तो फिर विजिलेंस ब्यूरो ने अरैसट कर लिया जी? देखो पहलो भी साधु सिंह धर्मसोत जी ते जिहड़ा परचा सी उच्च उन्हां नूं जमानत मिली और कोर्ट ने उन्हां नूं फटकार लवाई जी। और हुण भी तुसीं देखियो जदों कोर्ट दे विच मामला जाऊगा ਇਹ ਜਿਹੜਾ ਆਪਣਾ ਰੋਜ਼ ਦੀ ਰਾਜਨੀਤੀ ਕਰ ਰਹੇ ਆ ਉਹ ਜਿਹੜੀ ਇਹ ਰਾਜਨੀਤਿਕ ਮਤਲਬ ਐਂਗਲ ਹੈਗੇ ਆ, ਇਹਦੇ ਅੰਦਰ ਕੋਈ ਕਰਪਸ਼ਨ ਦਾ ਐਂਗਲ ਨਹੀਂ ਹੈਗਾ ਜ਼ਿਆਦਾ। ਲੇਕਿਨ ਮੈਂ ਤੁਹਾਨੂੰ ਫਿਰ ਇਹੀ ਗੱਲ ਕਹਿੰਦਾ ਵਾ, ਕੋਰਟ ਆਪਣਾ ਕੰਮ ਕਰ ਰਹੀ, ਪੁਲਿਸ ਆਪਣਾ ਕੰਮ ਕਰ ਰਹੀ ਆ, ਅੱਜ ਉਹਦੇ ਤੇ ਪ੍ਰਤੀਕਿਰਿਆ ਦੇਣਾ ਹਾਲੇ ਬਹੁਤ ਜਲਦੀ ਹੋਊਗੀ। ਮੈਂ ਕਿ ਨਾਲ ਨਾਲ ਇਹ ਵੀ ਆ ਵੀ ਜਿਹੜੇ ਤੌਰ ਤਰੀਕੇ ਅਪਣਾ ਰਹੇ ਆ ਉਹ ਤੌਰ ਤਰੀਕੇ ਤੁਸੀਂ ਸਾਧੂ ਸਿੰਘ ਧਰਮਸੋਤ ਨੇ ਕਿਤੇ ਭੱਜ ਤਾਂ ਜਾਣਾ ਨਹੀਂ ਸੀ, ਆਲਰੇਡੀ ਉਹ ਬੇਲ ਸੀਗੇ, ਅਗਰ ਤਰੀਕ ਉਹਨਾਂ ਦੀ ਪੈਣੀ ਸੀ ਉਹਨਾਂ ਨੇ ਤਰੀਕ ਤੇ ਤਾਂ ਜਾਣਾ ਹੀ ਜਾਣਾ ਸੀਗਾ ਜੀ। ਠੀਕ ਆ, ਸੋ ਇਸ ਕਰਕੇ ਇਸ ਤਰੀਕੇ ਨਾਲ ਇੱਕ ਤਰ੍ਹਾਂ ਤੋਂ ਜਿਵੇਂ ਵਿਆਹ ਤੋਂ ਫੜਿਆ ਗਿਆ ਇਹ ਗੱਲਾਂ ਸ਼ੋਭਾ ਨਹੀਂ ਦਿੰਦੀਆਂ ਜੀ। ਮਤਲਬ ਇੱਕ ਇਹ ਯੂਥ ਆਪਣਾ ਜਿਹੜੀ ਯਾਤਰਾ ਨਿਕਲੀ ਸੀਗੀ ਭਾਰਤ ਜੋੜੋ ਯਾਤਰਾ, ਉਸ ਤੋਂ ਵੀ ਬਾਹਰ ਰਹੇ ਸੀਗੇ ਜੀ, ਇਹ ਉੱਥੇ ਵੀ ਨਹੀਂ ਮਤਲਬ ਕਿਤੇ ਦਿਖਾਈ ਨਹੀਂ ਦਿੱਤੇ ਜੀ? ਨਹੀਂ, ਤੁਹਾਨੂੰ ਗਲਤੀ ਹੈ ਲੱਗਦੀ ਹੈ, ਉਹਦੇ ਅੰਦਰ ਆਪਣਾ ਪੂਰਾ ਇਹਨਾਂ ਨੇ ਇਕੱਠ ਕੀਤਾ ਸੀ, ਇੱਕ ਜਗ੍ਹਾ ਇਹਨਾਂ ਨੇ ਪ੍ਰੋਗਰਾਮ ਕੀਤਾ ਸੀਗਾ, ਜਿਹਦੀ ਜਿਹਦੀ ਜੋ ਜੋ ਜ਼ਿੰਮੇਵਾਰੀ ਲਈ ਸੀ ਉਹਨਾਂ ਨੇ ਉਹ ਕਰਕੇ ਦਿੱਤਾ ਸੀਗਾ। ਮਤਲਬ ਤੁਸੀਂ ਸਾਫ਼ ਤੌਰ 'ਤੇ ਕਹਿ ਸਕਦੇ ਆਮ ਆਦਮੀ ਪਾਰਟੀ ਹੁਣ ਰਾਜਨੀਤੀ ਖੇਲ ਰਹੀ ਹੈ ਤੁਹਾਡੇ ਸਾਹਮਣੇ, ਤੁਸੀਂ ਤੁਹਾਡੇ ਸਾਹਮਣੇ ਹੀ ਆ ਜਾਣਾ ਸਾਰਾ ਕੁਛ। ਠੀਕ ਹੈ ਜੀ, ਠੀਕ ਹੈ, ਬਹੁਤ ਬਹੁਤ ਧੰਨਵਾਦ ਤੁਹਾਡਾ ਗੱਲ ਕਰਨ ਲਈ। ਜ਼ਿਕਰਯੋਗ ਹੈ ਕਿ ਪੰਜਾਬ ਦੇ ਵਿੱਚ ਮਾਰਚ 2022 ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਬਾਅਦ ਸਾਧੂ ਸਿੰਘ ਧਰਮਸੋਤ ਨੂੰ ਵਿਜੀਲੈਂਸ ਬਿਊਰੋ ਵੱਲੋਂ ਦੂਜੀ ਵਾਰ ਗ੍ਰਿਫਤਾਰ ਕੀਤਾ ਗਿਆ। ਜੂਨ 2022 ਦੇ ਵਿੱਚ ਧਰਮਸੋਤ ਨੂੰ ਸਕਾਲਰਸ਼ਿਪ ਘੁਟਾਲੇ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ। ਦੋਸ਼ ਹੈ ਕਿ ਧਰਮਸੋਤ ਨੇ ਕੈਪਟਨ ਅਮਰਿੰਦਰ ਸਿੰਘ ਦੇ ਪੰਜਾਬ ਦੇ ਮੁੱਖ ਮੰਤਰੀ ਹੁੰਦਿਆਂ ਵੱਖ ਵੱਖ ਜਮਾਤਾਂ ਦੇ ਵਿਦਿਆਰਥੀਆਂ ਨੂੰ ਦਿੱਤੇ ਵਜ਼ੀਫੇ ਵਿੱਚ ਬੇਨਿਯਮੀਆਂ ਕੀਤੀਆਂ ਸਨ। ਕੈਪਟਨ ਸਰਕਾਰ ਵੇਲੇ ਹੀ ਧਰਮਸੋਤ ਤੇ ਇਹ ਦੋਸ਼ ਲਗਾਏ ਗਏ ਸੀ, ਪਰ ਤਤਕਾਲੀ ਮੁੱਖ ਮੰਤਰੀ ਅਮਰਿੰਦਰ ਸਿੰਘ ਨੇ ਉਹਨਾਂ ਨੂੰ ਕਲੀਨ ਚਿੱਟ ਦੇ ਦਿੱਤੀ ਸੀ। ਹੋਏਗੀ ਕਿਸਾਨਾਂ ਦੀ ਗੱਲ, ਨਵੀਂ ਖੇਤੀ ਮਸ਼ੀਨਾਂ, ਬੀਜਾਂ ਤੇ ਬਾਗਾਂ ਦੀ ਗੱਲ ਲੈ ਕੇ ਚੱਲਾਂਗੇ ਤੁਹਾਨੂੰ ਰੰਗਲੇ ਪੰਜਾਬ ਦੇ ਖੇਤਾਂ ਵੱਲ। ਦੇਖਣਾ ਨਾ ਭੁੱਲਣਾ ਸਾਡਾ ਖਾਸ ਪ੍ਰੋਗਰਾਮ ਫਾਰਮਿੰਗ ਵਿਦ ਅਮਰਜੀਤ ਵੜੈਚ, ਸੋਮਵਾਰ ਤੋਂ ਸ਼ੁੱਕਰਵਾਰ ਸਵੇਰੇ 7:30 D5 ਚੈਨਲ ਪੰਜਾਬੀ ਤੇ। ਕੀ ਹੁੰਦੀ ਹੈ ਜਮ੍ਹਾਂਬੰਦੀ, ਕਿਵੇਂ ਬਣਦੀ ਹੈ ਵਸੀਅਤ, ਜ਼ਮੀਨ ਜਾਇਦਾਦ ਦੇ ਹਰ ਮਸਲੇ ਤੇ ਕਰਾਂਗੇ ਚਰਚਾ। ਦੇਖਣਾ ਨਾ ਭੁੱਲਣਾ ਸਾਡਾ ਖਾਸ ਪ੍ਰੋਗਰਾਮ ਨਾਇਬ ਤਹਿਸੀਲਦਾਰ .com D5 ਚੈਨਲ ਪੰਜਾਬੀ ਹੁਣੇ ਸਬਸਕ੍ਰਾਈਬ ਕਰੋ, ਬੈਲ ਆਈਕਨ ਤੇ ਕਲਿੱਕ ਕਰੋ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ, ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ, ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ, ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ, ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ, ਉਭਰਾਂਗੇ ਪੰਜਾਬ ਦੀ ਆਵਾਜ਼ ਬਣ, ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ, ਖੋਲਾਂਗੇ ਅੰਦਰੂਨੀ ਰਾਜ, ਬਣਾਂਗੇ ਬੁਲੰਦ ਆਵਾਜ਼, ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ, ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ, ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ, ਕੀ ਕਰਦੀ ਹੈ ਸਾਡੀ ਸਰਕਾਰ, ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ, D5 ਚੈਨਲ ਪੰਜਾਬੀ ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ, ਧਰਮ, ਧਰੋਹਰ, ਸਿਹਤ ਔਰ ਸੰਸਕ੍ਰਿਤੀ ਕੀ ਹੋਗੀ ਬਾਤ, ਅਬ D5 ਚੈਨਲ ਹਿੰਦੀ ਵੀ ਹੋਗਾ ਸਰ, D5 ਚੈਨਲ ਪੰਜਾਬੀ, ਆਪਣੀ ਧਰਤੀ, ਆਪਣੇ ਲੋਕ।